लुधियाणा के गिल रोड दाणा मंडी विखे श्रोमणी अकाली दल अमृतसर वालों अमृतपाल सिंह उत्ते लाए जा रहे झूठे दोषों संबंधी देश के राष्ट्रपति के नाम मंग पत्र जारी किया गया। इस मौके प्रबंधकों ने कहा कि पंजाब सरकार जो कर रही है उसनों सिख कौम कदे भी बर्दाश्त नहीं करेगी। ब्यूरो रिपोर्ट अज दी आवाज। वाहेगुरु जी की फतेह। मैं गुरचरण सिंह राजपूत। अज असी सारे जाने श्रोमणी अकाली दल अमृतसर दे प्रधान सरदार सिमरनजीत सिंह मान साहब दे हुक्मां ते असी ये रोस करन दे लई लुधियाणा दी दाणा मंडी दे विच इकट्ठे होए सी। तुसी देख सकते हो मेरे नाल हलका दखनी दे इंचार्ज ने बाबा दर्शन सिंह जी, नाल साडे जूथ दे भी प्रधान ने जी, और जगराऊं तो ने साडे देहाती दे प्रधान ने प्रीतम सिंह मानगढ़ तो जी, फिर जगराऊं तो ने जी मुलापुर तो आए ने। सारे ही कहने का मतलब भी बहुत ही घट नोटिस ते टाइम घट होण करके फिर भी जिन्हां दा सिक्खी दे नाल इक प्यार है जां जज्बा जुड़िया होया, और ओ हर कोई जानता हैगा कि सरकार दीआं कोझीआं चालां जिहड़ी कि उह शुरू तो ही बाज नहीं आ रही सिख कौम दे नाल नाल घट गिणतियां दे नाल जो ओह अत्याचार करदी जा रही है, हुण उहदा जिंदा जागदा जिहड़ा सबूत हैगा कि हुण उन्होंने भाई अमृतपाल सिंह खालसा जी नूं टारगेट देता उन्होंने पहले दिन तो ही रखिया होया सीगा, पर हुण असीं इह अरदास करदे हैगे आ कि ओह सुखी सांधी होण, तंदुरुस्त होण जिथे भी होण। पर इन्हां ने जो परसों का इंटरनेट बंद करके एक रास्ता बंद किया होया भी एक असीं एक दूजे नाल कम्युनिकेशन भी कर नहीं सक पा रहे, इस करके थोड़ा मन च डर भी हैगा कि एक माँ का पुत है एक प्यो का लाल हैगा, जैसे कि हर कोई तुसीं देखोगे भी मर मर के पुत हासिल होंदे ने, कोई पेड़ां दे तां उगे नहीं होए। पिछले दिन जिवें कि मीडिया नूं मैं थोड़ा जिहा दसना चाहना हैगा कि एक साडा घटिया लीडर सीगा उहने मेरे बच्चे ते भी अटैक करवाया, क्योंकि वह गल जनतक करन नूं मना कीती गई है। भी मैं बेनती करना चाहना भी उहनूं उहदे घरे सही सलामत पहुँचाया जाए, ते सिख कौम ते जो अत्याचार किए जा रहे ने ਇਹ ਬੰਦ ਹੋਣ, ਇਹੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਹੈਗੀ ਹੈ। ਹਾਂਜੀ, ਅੱਜ ਅਸੀਂ ਮੰਗ ਪੱਤਰ ਦੇ ਕੇ ਆਪਣੇ ਡੀਸੀ ਸਾਹਿਬ ਨੇ ਡਿਊਟੀ ਲਾਈ ਸੀਗੀ, ਕਿਉਂਕਿ ਸਾਡੀ ਗਿਣਤੀ ਪਹਿਲਾਂ ਤਾਂ ਸੀਗੀ ਸਿਰਫ 25-30 ਜਾਣਿਆਂ ਦੀ, ਪਰ ਉਹ 25-30 ਜਾਣੇ 250-300 ਜਾਣਾ ਕਦੋਂ ਹੋ ਗਿਆ, ਕਿਉਂਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਨਾਮ ਨੂੰ ਹੀ ਲੋਕ ਇਕੱਠੇ ਹੋਣੇ ਚਾਲੂ ਹੋ ਗਏ ਸੀਗੇ, ਅਤੇ ਤੁਸੀਂ ਦੇਖੋਗੇ ਭਾਰੀ ਸੁਰੱਖਿਆ ਬਲ ਵੀ ਆ ਗਿਆ ਸੀਗਾ, ਕਿਉਂਕਿ ਜਿਵੇਂ ਪੁਰਾਣੇ ਲੀਡਰ ਜਿਹੜੇ ਉਹ ਖੋਤੀ ਆਪਣੇ ਆਪ ਨੂੰ ਬੰਨਦੇ ਨੇ, ਉਹ ਕਹਿੰਦੇ ਨਾ ਵੀ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਤੇ, ਉਹ ਸਿਰਫ ਉਹ ਗੱਲਾਂ ਬਾਤੀ ਨੇ ਵੀ ਅਸੀਂ ਕਿਉਂਕਿ ਜ਼ਮੀਨੀ ਤੌਰ 'ਤੇ ਗਰਾਊਂਡ ਲੈਵਲ 'ਤੇ ਜੋ ਕੰਮ ਕੀਤਾ ਉਹ ਅੱਜ ਪੁਲਿਸ ਵੀ ਹੈਰਾਨ ਰਹਿ ਗਈ ਵੀ ਯਾਰ ਤੁਸੀਂ ਸਾਨੂੰ ਇੰਨੇ ਬੰਦਿਆਂ ਦਾ ਕਿਹਾ ਨਹੀਂ ਸੀ, ਕਿਉਂਕਿ ਮੈਨੂੰ ਆਪ ਨਹੀਂ ਸੀਗਾ ਇੰਨੀ ਗੱਲ ਕਹਿਣ ਦਾ, ਅਤੇ ਵਾਹਿਗੁਰੂ ਕਿਰਪਾ ਕਰੇ ਭਾਈ ਅਮਰਪਾਲ ਸਿੰਘ ਜੀ ਆਪਣੇ ਘਰ ਸਹੀ ਸਲਾਮਤ ਪਰਦੇ ਹਨ ਅਤੇ ਆਪਣੇ ਸਿੱਖ ਕੌਮ ਨੂੰ ਨਵੀਂ ਰਾਹ 'ਤੇ ਲੈ ਕੇ ਜਾ ਰਹੇ ਨੇ, ਉਹ ਨਵੀਂ ਰਾਹ 'ਤੇ ਲੈ ਕੇ ਜਾਣ ਜੀ। ਨਾਮ ਕੀ ਕਹਿੰਦੇ? ਬਿਸਮਿਲ੍ਲਾ ਰਹਿਮਾਨ ਰਹੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰ ਜੀਓ, ਅੱਜ ਜ਼ਿਲ੍ਹਾ ਦਿਹਾਤੀ ਲੁਧਿਆਣਾ, ਜ਼ਿਲ੍ਹਾ ਜਗਰਾਓ ਪੁਲਿਸ, ਹਲਕਾ ਦੱਖਣੀ, ਸਾਨੇਆਲ ਦੀ ਸਮੂਹ ਸੰਗਤ ਜਿਹੜੀ ਹੈ ਉਹ ਇੱਕ ਰੋਸ ਰੂਪ ਇੱਥੇ ਇਕੱਠੀ ਹੋਈ ਹੈ ਕਿ ਤੁਸੀਂ ਦੇਖ ਰਹੇ ਹੋ ਕਿ ਸਦੀਆਂ ਤੋਂ ਘੱਟ ਗਿਣਤੀਆਂ ਦੇ ਉੱਪਰ ਜਿਹੜਾ ਤਸ਼ੱਦਦ ਹੁੰਦਾ ਆ ਰਿਹਾ ਉਹਦੇ ਰੋਸ ਰੂਪ ਅੱਜ ਹੱਦ ਹੋ ਚੁੱਕੀ ਹੈ ਕਿ ਭਾਈ ਅੰਮ੍ਰਿਤਪਾਲ ਜਿਹੜਾ ਲੋਕਾਂ ਨੂੰ ਨਸ਼ਿਆਂ ਨੂੰ ਕਹਿ ਰਿਹਾ ਸੀ ਵੀ ਦੂਰ ਰਹੋ, ਉਹ ਪੰਜਾਬ ਦੀ ਜਵਾਨੀ ਨੂੰ ਬਚਾ ਰਿਹਾ ਸੀਗਾ, ਕੁਛ ਰਾਜਨੀਤਿਕ ਲੋਕਾਂ ਨੇ ਆਪਣੇ ਹਿੱਤ ਸਾਧਨ ਵਾਸਤੇ ਸੈਂਟਰ ਅਤੇ ਪੰਜਾਬ ਦੀ ਜਿਹੜੀ ਹਕੂਮਤ ਉਹਨੇ ਮਿਲ ਕੇ ਉਹਦੇ ਖਿਲਾਫ਼ ਇੱਕ ਵੱਡਾ ਆਪਰੇਸ਼ਨ ਚਲਾਇਆ। ਸਾਡਾ ਪਹਿਲਾ ਸਵਾਲ ਹੈ ਕਿ ਜਦ ਉਹਦੇ ਬਾਕੀ ਸਾਥੀ ਗ੍ਰਿਫਤਾਰ ਕਰ ਲਏ ਕਾਫਲੇ 'ਚ ਭਾਈ ਅੰਮ੍ਰਿਤਪਾਲ ਸਿੰਘ ਸੀਗੇ ਅਤੇ ਐਡੀ ਵੱਡੀ ਫੋਰਸ ਚੁੱਕ ਦਾ ਗੈਪ ਹੋ ਸਕਦੇ ਨੇ? ਉਸ ਤੋਂ ਬਾਅਦ ਉਹ ਕਿਹਾ ਜਾ ਰਿਹਾ ਕਿ ISI ਨਾਲ ਉਹਨਾਂ ਦੇ ਸੰਬੰਧ ਨੇ। ਮੈਂ ਕਹਿੰਦਾ ਜਿਹੜੇ ਪੰਜਾਬ ਦੇ ਬਾਰਡਰ ਨੇ, ਜਿਹੜੇ ਪੰਜਾਬ ਦੀਆਂ ਜਿਹੜੀਆਂ ਏਜੰਸੀਆਂ ਨੇ, ਇੰਟੈਲੀਜੈਂਸ ਹੈ, CID ਹੈ, ਰਾਹ, ਉਹਨਾਂ ਦੇ ਵਿੱਚੋਂ ਨਿਕਲ ਕੇ ISI ਨਾਲ ਕਿੱਦਾਂ ਸੰਬੰਧ ਹੋ ਸਕਦੇ ਨੇ? ਅਤੇ ISI ਜਿਹੜੀ ਹੈ ਉਹਦੇ ਨਾਲ ਅੱਜ ਤੱਕ ਇੱਕ ਬੰਦਾ ਤਾਂ ਫੜਿਆ ਗਿਆ ਨਹੀਂ ਅਤੇ ਉਹਦੇ ਸੰਬੰਧ ਉਹਦੇ ਨਾਲ ਜੋੜ ਦਿੱਤੇ ਗਏ ਨੇ, ਜਦਕਿ ਉਹ ਬੰਦਾ
ਜਿਹੜੀ ਉਹਦੀ ਵਹੀਰ ਚੱਲਦੀ ਸੀ ਉਹ ਪੰਜਾਬ ਦੇ ਅੰਦਰ ਸੀ, ਉਹ ਬੰਦੇ ਨੇ ਤਾਂ ਬਾਹਰ ਜਾ ਤੱਕ ਸਫ਼ਰ ਹੀ ਨਹੀਂ ਕੀਤਾ, ਉਹ ਤਾਂ ਬਾਹਰੋਂ ਇੱਥੇ ਆਏ 6 ਮਹੀਨੇ ਤੋਂ ਕੰਮ ਕਰ ਰਿਹਾ ਸੀਗਾ, ਲੱਖਾਂ ਨੌਜਵਾਨ ਪ੍ਰਭਾਵਿਤ ਹੋ ਕੇ ਨਸ਼ੇ ਛੱਡ ਰਿਹਾ ਸੀ, ਅੰਮ੍ਰਿਤ ਛੱਕ ਰਿਹਾ ਸੀਗਾ, ਧਰਮ ਦੇ ਨਾਲ ਜੁੜ ਰਿਹਾ ਸੀਗਾ, ਤੇ ਉਸ ਬੰਦੇ ਨੂੰ ਅੱਜ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਕਿ ਜਿਹੜਾ ਪੰਜਾਬ ਦਾ ਬਹੁਤ ਵੱਡਾ ਗੱਦਾਰ ਹੋਵੇ, ਇਹਦੇ ਵਿੱਚ ਕੋਰੀ ਸਾਜ਼ਿਸ਼ ਏਜੰਸੀਆਂ ਦੀ ਹੈ, ਉਹ ਲੋਕਾਂ ਦੀ ਨਿਗਾਹ 'ਚ ਉਹਨੂੰ ਗੇਰਨਾ ਚਾਹੁੰਦੀ ਹੈ। ਅਕਾਲੀ ਦਲ ਅੰਮ੍ਰਿਤਸਰ ਮਾਨ ਦਲ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹਕੂਮਤ ਦੇ ਪੈਰਾਂ ਦਿੰਦੇ ਹੋਏ ਅੱਜ ਇਸ ਗੱਲ 'ਤੇ ਆਪਣਾ ਵਿਰੋਧ ਦਰਜ ਕਰਾ ਰਿਹਾ, ਜਿਹਦੇ ਆਪਾਂ ਡੀਸੀ ਦੇ ਥਰੂ ਮਾਣਯੋਗ ਜਿਹੜੇ ਆਪਣੇ ਪ੍ਰਧਾਨ ਮੰਤਰੀ ਨੇ ਅਤੇ ਜਿਹੜੇ ਆਪਣੇ ਮਾਣਯੋਗ ਰਾਸ਼ਟਰਪਤੀ ਨੇ ਉਹਨਾਂ ਨੂੰ ਮੈਮੋਰੈਂਡਮ ਭੇਜਿਆ ਜਾ ਰਿਹਾ ਕਿ ਇਹ ਜਿਹੜਾ ਜ਼ੁਲਮ ਹੈ ਘੱਟ ਗਿਣਤਾ ਦੇ ਜਿਹੜਾ ਤਸ਼ੁੱਦਦ ਹੋ ਰਿਹਾ ਇੱਥੇ ਠੱਲ ਪਾਇਆ ਜਾਵੇ, ਅਤੇ ਇਹ ਦੇਖੋ ਅੱਜ ਜਿਹੜੀ ਜਨਤਾ ਉਹ ਪੰਜਾਬ ਦੀ ਇੱਕ ਪਾਸੇ ਹੋ ਚੁੱਕੀ ਹੈ, ਕਿੱਥੇ ਤੁਸੀਂ ਗੱਲ ਦੱਬਣ ਦੀ ਗੱਲ ਕਰਦੇ ਸੀਗੇ ਲੇਕਿਨ ਹੁਣ ਗੱਲ ਜਾਰੀ ਉੱਭਰ ਕੇ ਬਾਹਰ ਆ ਚੁੱਕੀ ਹੈ, ਹਰ ਕੋਈ ਅੰਮ੍ਰਿਤਪਾਲ ਦੇ ਹੱਕ 'ਚ ਖੜਾ ਹੋ ਗਿਆ, ਇਹ ਨਾ ਹੋਵੇ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਇਹ ਜ਼ੁਲਮ ਜਿਹੜੇ ਕਰ ਰਹੇ ਨੇ ਇਹ ਸਾਰੇ ਜ਼ੁਲਮ ਉਹਦੇ ਗੱਲ 'ਚ ਪੈ ਜਾਣ। ਅੱਜ ਇਹਨਾਂ ਨੇ ਜਿਹੜਾ ਮੰਗ ਪੱਤਰ ਦਿੱਤਾ ਬੇਸਿਕਲੀ ਜਿਹੜੀ ਜੋ ਸਾਡੇ ਹਾਲਾਤ ਚੱਲ ਰਹੇ ਨੇ ਜੋ ਵੀ ਇਸ਼ੂਜ਼ ਹੈਗੇ ਉਹਦੇ ਵਰਡਸ ਇਹਨਾਂ ਨੇ ਆਪਣਾ ਕੰਸਰਨ ਸ਼ੋਅ ਕਰਦੇ ਹੋਏ ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੀ ਜਥੇਬੰਦੀ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਪੰਜਾਬ ਦੀ ਸੁੱਖ ਸ਼ਾਂਤੀ ਦੇ ਲਈ ਹੀਲੇ ਕਰਨ ਵਾਸਤੇ ਹੀ ਕਿਹਾ ਹੈ, ਅਤੇ ਇਹ ਮੰਗ ਪੱਤਰ ਇਹਨਾਂ ਨੇ ਸਾਡੇ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਐਡਰੈਸ ਕੀਤਾ ਹੈ ਅਤੇ ਅਸੀਂ ਪ੍ਰੋਪਰ ਚੈਨਲ ਦੇ ਥਰੂ ਇਸ ਨੂੰ ਉਹਨਾਂ ਤੱਕ ਪਹੁੰਚਾ ਦਾਂਗੇ।